ਇਹ ਸਿੰਕ ਕਰਿਆ ਕੰਪਿਊਟਰ। ਕਿੰਨੇ ਟਾਈਮ ਤੋਂ ਇਹ ਧੰਦਾ ਕਰਦੇ ਤੁਸੀਂ? ਥੋੜ੍ਹੇ ਟਾਈਮ 'ਤੇ ਹੈ ਜੀ। ਹੈਂ? ਥੋੜ੍ਹੇ ਟਾਈਮ 'ਤੇ ਇਹਨਾਂ ਨਾਲ ਨਾਲ ਕੌਣ ਆ ਤੁਹਾਡੇ ਜਿਹੜਾ ਹੈਗਾ ਧੰਦੇ ਵਿੱਚ ਸ਼ਾਮਿਲ? ਇਹ ਸਰਬਜੀਤ ਕੌਰ ਹੈ ਜੀ। ਉਹ ਕੌਣ ਆ ਤੁਹਾਡੇ? ਮੇਰੀ ਫਰੈਂਡ ਸੀ। ਫਰੈਂਡ ਸੀ? ਉਹ ਕਿੱਥੋਂ ਲਿਆਉਂਦੇ ਸੀਗੇ? ਉਹਨਾਂ ਦਾ ਨਹੀਂ ਪਤਾ ਜੀ, ਉਹ ਲਿਆ ਕੇ ਦਿੰਦੇ ਸੀ। ਕਿੰਨੇ ਕੁ ਵਾਰੀ ਸਪਲਾਈ ਕੀਤਾ ਤੁਸੀਂ ਉਹਦੇ ਨਾਲ? ਮੈਂ ਤਾਂ ਪਹਿਲੀ ਵਾਰੀ ਗਏ ਸੀ। ਪਹਿਲੀ ਵਾਰ ਕੀਤਾ ਤਾਂ ਪਹਿਲੀ ਵਾਰੀ ਫਸਟ। ਕਿੰਨੇ ਦਾ ਲਿਆਉਂਦੇ ਸੀ ਅਤੇ ਕਿੰਨੇ ਦਾ ਵੇਚਦੇ ਸੀ? ਇਹ 2000 ਦੇ ਲਾਉਂਦੇ, 2500 ਦੇ ਵੇਚਦੇ ਸੀ। ਅੱਛਾ, ਹੁਣ ਤੱਕ ਕਿੰਨਾ ਕੁ ਸਪਲਾਈ ਕਰਦੇ? ਇਹ ਤਾਂ ਜੀ ਉਹਨਾਂ ਨੂੰ ਪਤਾ ਨਾ, ਮੈਂ ਤਾਂ ਹੁਣ ਇਹ ਹੋ ਗਿਆ। ਤੁਸੀਂ ਕੀ ਕਰਦੇ? ਮੈਂ ਪਹਿਲਾਂ ਸਕੂਟਰ ਫੈਕਟਰੀ 'ਚ ਲੱਗਿਆ ਸੀ ਜੀ, ਜੋਬ ਕਰਦੇ ਸੀ। ਇਹ ਕੰਮ ਕਿਵੇਂ ਪੈ ਗਏ ਸਰ? ਐਕਸੀਡੈਂਟ ਹੋ ਗਿਆ ਸੀ ਵੀਰੇ, ਉਸ ਤੋਂ ਬਾਅਦ ਮੈਂ ਇਹਨਾਂ ਨਾਲ ਮਿਲ ਗਿਆ ਅਤੇ ਥੋੜ੍ਹੇ ਟਾਈਮ ਦੇ ਨਾ ਉਹ ਕਰ। ਤੁਹਾਡਾ ਵਿਆਹ ਹੋਇਆ ਹੋਇਆ? ਨਹੀਂ ਜੀ। ਹੈਂ? ਨਹੀਂ। ਕਿੰਨੀ ਉਮਰ ਆ? ਮੇਰੀ 29-30 ਸਾਲ ਜੀ। 29-30 ਸਾਲ ਆ। ਫਿਰ ਤੁਸੀਂ ਚਿੱਟੇ ਵਿੱਚ ਜਿਹੜਾ ਹੈਗਾ, ਤੁਹਾਨੂੰ ਪਤਾ ਵੀ ਜਿਹੜਾ ਨੌਜਵਾਨ ਪੀੜ੍ਹੀ ਨੂੰ ਬਰਬਾਦ, ਤੁਸੀਂ ਆਪ ਕਦੇ ਸੇਵਨ ਕੀਤਾ? ਤੁਸੀਂ ਆਪ ਨਹੀਂ ਸੇਵਨ ਕੀਤਾ ਫਿਰ ਦੂਜਿਆਂ ਨੇ ਤਾਂ ਜ਼ਿੰਦਗੀ ਬਰਬਾਦ ਕਰਨੀ। ਉਹ ਮੰਨ ਲਿਓ ਤੁਹਾਡੀ ਗਲਤੀ ਆ। ਹਾਂ ਹਾਂ। ਉਹ ਉਹਦੇ ਨਾਲ ਤੁਹਾਡੀ ਦੋਸਤੀ ਕਿਵੇਂ ਹੋਈ ਲੇਡੀ ਨਾਲ? ਉਹ ਮੇਰੇ ਪਿੰਡ ਦੇ ਨਹੀਂ ਸੀ ਨਾ। ਕਿਹੜਾ ਪਿੰਡ ਨਾਮ ਉਹਦਾ? ਹਾਂ, ਸਰਬਜੀਤ ਕੌਰ। ਤੁਹਾਡਾ ਪਿੰਡ ਕਿਹੜਾ? ਜੌਲੀ। ਹੋਰ ਕੌਣ ਕੌਣ ਆ ਸ਼ਾਮਿਲ ਵਿੱਚ? ਨਹੀਂ, ਉਹੀ ਨੇ ਸਰਬਜੀਤ ਕੌਰ। ਤੁਹਾਡੀ ਕਦੀ ਗੱਲ ਹੋਈ ਉਹ ਕਿੱਥੋਂ ਲਿਆਉਂਦੇ ਸੀ? ਨਹੀਂ ਜੀ, ਨਹੀਂ ਜੀ। ਉਹਦੇ ਨਾਲ ਕੌਣ ਕੌਣ ਸ਼ਾਮਿਲ ਆ ਹੋਰ? ਨਹੀਂ, ਬਾਕੀ ਸਾਨੂੰ ਪਤਾ ਜੀ। ਅੱਛਾ, ਤੁਹਾਨੂੰ ਪਛਤਾਵਾ ਹੈਗਾ ਹੁਣ ਜੇਲ੍ਹ ਦੇ ਇਸ ਇਲਾਕਾ ਵਿੱਚ? ਹਾਂ ਜੀ ਹਾਂ। ਇਹ ਸਰ ਸਾਡਾ ਨਾਕਾ ਲਾਇਆ ਹੋਇਆ ਸੀਗਾ ਹਿੰਮਤਪੁਰੇ ਨੂੰ, ਜਦੋਂ ਜਾਂਦੇ ਹਾਂਗੇ ਉਹ ਮੋੜ ਦੇ ਉੱਤੇ ਸੀਟਾਂ ਵਾਲੇ, ਅਤੇ ਉੱਥੇ ਨੱਕ ਹੈ। ਸਾਨੂੰ ਇਨਫੋਰਮੇਸ਼ਨ ਵੀ ਗੁਪਤ ਮਿਲ ਗਈ ਸੀਗੀ ਵੀ ਪਿੱਛੇ ਇੱਕ ਬੰਦਾ ਨਾ ਜਿਹੜਾ ਵੀ ਮਤਲਬ ਗੱਡੀ ਲਈ ਆਉਂਦਾ ਗਾ, ਜਿਹਦਾ ਨਾਂ ਲਖਵੀਰ ਸਿੰਘ ਔਰ ਫਲਾਟੀ ਹੈਗਾ, ਅਤੇ ਇਹ ਚਿੱਟਾ ਵੇਚਣ ਦਾ ਧੰਦਾ ਕਰਦਾ ਸਰਬਜੀਤ ਕੌਰ ਨਾਲ ਰਲ ਕੇ, ਜਿਨ੍ਹਾਂ ਦੀ ਆਪਸ ਵਿੱਚ ਦੋਸਤੀ ਆ, ਅਤੇ ਇਹ ਦੋਨੇ ਰਲ ਕੇ ਚਿੱਟਾ ਵੇਚਦੇ ਨੇ ਵੀ ਇੱਧਰ ਨੂੰ ਅੱਜ ਗੱਡੀ ਲੈ ਕੇ ਆ ਰਿਹਾ। ਸਾਡਾ ਨਾਕਾ ਆਲਰੇਡੀ ਪਹਿਲਾਂ ਕਰਿਆ ਹੋਇਆ ਸੀਗਾ, ਅਸੀਂ ਜੋ ਚੈਕਿੰਗ ਕੀਤੀ ਦੌਰਾਨੀ ਚੈਕਿੰਗ, ਲਖਵੀਰ ਸਿੰਘ ਨੂੰ ਗੱਡੀ ਰੋਕ ਕੇ ਪੁੱਛਿਆ, ਇਹਦੇ ਨਾ ਮੂਹਰੇ ਡੈਸ਼ਬੋਰਡ ਆਪਣੇ ਜਿੱਥੇ ਸਪੀਡੋਮੀਟਰ ਹੁੰਦਾ ਉੱਥੇ ਛੋਟਾ ਜਿਹਾ ਇੱਕ ਰੱਖਣਾ ਸੀ, ਉਹਦੇ ਵਿੱਚ ਚਿੱਟਾ ਪਿਆ ਸੀ, ਕੋਲ ਹੀ ਪਿਆ ਸੀ ਕੰਡਾ, ਇਲੈਕਟ੍ਰੋਨਿਕ ਕੰਡਾ। ਅਤੇ ਉਸ ਤੋਂ ਬਾਅਦ ਇਹਦੀ ਮੈਂ ਸਾਰੀ ਉਸ ਟਾਈਮ ਦੀ ਮੂਵੀ ਵੀ ਬਣਾਈ ਹੋਈ ਹੈਗੀ, ਅਤੇ ਸਾਰੀ ਜੋ ਵੀ ਕਾਨੂੰਨ ਅਨੁਸਾਰ ਜ਼ਾਬਤੇ ਅਨੁਸਾਰ ਜੋ ਵੀ ਕਾਰਵਾਈ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਹੈਗੀ, ਉਹਦਾ ਵਜ਼ਨ ਉੱਥੇ ਹੀ ਕਰਿਆ 55 ਗ੍ਰਾਮ ਹੋ ਗਿਆ ਸੀਗਾ ਜੀ। ਅਤੇ ਇਹ ਸਰ ਇਹ ਕਾਰ 'ਤੇ ਸੀਗਾ ਜੀ, ਇੱਕ ਕਾਰ ਸੀ ਸਵਿਫਟ ਰੰਗ ਚਿੱਟੇ। ਇਹ ਗੱਡੀ ਦਾ ਨੰਬਰ ਆ ਜਿਹੜਾ ਜੀ ਦਿੱਲੀ ਦਾ ਲੱਗਿਆ ਹੋਇਆ, ਜਾਲੀ ਨੰਬਰ ਲੱਗਿਆ ਹੋਇਆ, ਇਹਦਾ ਅਸਲ ਨੰਬਰ ਟਰੇਸ ਕਰਕੇ ਅਤੇ ਅਗਲੀ ਤਫਤੀਸ਼ ਜਿਹੋ ਜਿਹੀ ਹੋਊਗੀ ਉਹੋ ਜਿਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਹਾਂਜੀ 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 ਬਿਲਕੁਲ, ਜਾਲੀ ਨੰਬਰ ਪਲੇਟ ਲਾ ਕੇ ਦਿੱਲੀ ਦਾ ਨੰਬਰ ਲਾ ਕੇ ਇਹ ਧੰਦਾ ਕਰਦੇ ਸੀ ਚਿੱਟਾ ਵੇਚਣ ਦਾ। ਪਰ ਜਦੋਂ ਵੀ ਇਹਦਾ ਮਤਲਬ ਅਸਲ ਨੰਬਰ ਸਾਨੂੰ ਪਤਾ ਲੱਗਦਾ ਦੌਰਾਨੇ ਤੋਂ, ਤੁਸੀਂ ਜਿਹੜੇ ਵੀ ਤੱਥ ਆਉਂਦੇ ਆ ਸਫਾ ਮਿਸਲ 'ਤੇ ਉਹੀ ਕਾਰਵਾਈ ਕਰ ਦਾਂਗੇ। ਉਸ ਟਾਈਮ ਮੌਕੇ 'ਤੇ ਇਕੱਲੇ ਹੀ ਸੀਗਾ? ਇਕੱਲੇ ਹੀ ਸੀ ਜੀ ਉਸ ਟਾਈਮ, ਇਕੱਲੇ ਸੀ। ਲੇਡੀਜ਼ ਦਾ ਤੁਸੀਂ ਕਹਿ ਰਹੇ ਹੋ, ਉਹ ਇਹ ਦੋਨਾਂ ਦਾ ਸਮਾਨ ਹੈਗਾ ਜੀ, ਲੇਡੀਜ਼ ਉਸ ਦਿਨ ਆਈ ਨਹੀਂ ਸੀ ਅਤੇ ਇਹ ਇਕੱਲਾ ਡਰਾਈਵਰੀ 'ਤੇ ਆਉਂਦਾ ਸੀਗਾ, ਅਤੇ ਇਹਦੇ ਕੋਲੋਂ ਸਮਾਨ ਮਿਲ ਗਿਆ ਜੀ। ਅਤੇ ਇਹਨੂੰ ਜਦੋਂ ਪੁੱਛ ਗਿੱਛ ਕਰੀਏ ਕਹਿੰਦਾ ਵੀ ਹਾਂ ਸਾਡਾ ਸਾਂਝਾ ਸਮਾਨ ਆ, ਵੀ ਮੇਰੀ ਉਹਦਾ ਸਰਬਜੀਤ ਆ ਜਿਹੜੀ ਸਰਬਜੀਤ ਕੌਰ ਬੇਬੀ ਆ, ਇਹ ਉਹਨੇ ਮੈਨੂੰ ਦੇ ਤਾ ਸੀਗਾ ਵੀ ਇੱਥੇ ਸੀਟਾਂ 'ਤੇ ਪਹੁੰਚਾ ਦੀ, ਇਹ ਮੁੰਡਾ ਇੱਕ ਕਾਲਾ ਗਾ ਵੀ ਕਾਲਾ ਇਹਨੂੰ ਦੇ ਦੀ, ਅਤੇ ਬਾਕੀ ਹੋਰ ਇਹਦੇ ਵੀ ਮੈਂ ਪਹਿਚਾਣ ਕਰਾ ਦੂੰਗੀ, ਦੱਸ ਦੂੰਗੀ ਤੈਨੂੰ ਬਾਅਦ 'ਚ, ਦੱਸ ਦੇ ਵੀ ਉੱਥੇ ਉੱਥੇ ਪਹੁੰਚਾ ਦੂੰ। ਸਰਬਜੀਤ ਕੌਰ 'ਤੇ ਦਾ ਕੀ ਸਟੇਟਸ ਆ ਜੋ ਲੇਡੀ ਦਾ? ਸਰਬਜੀਤ ਕੌਰ ਦੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ ਜੀ, ਚਿੱਟੇ ਦਾ ਧੰਦਾ ਪੂਰਾ ਜ਼ੋਰਾਂ 'ਤੇ ਕਰਦੀ ਆ, ਇਹ ਬਹੁਤ ਜ਼ਿਆਦਾ ਕਰਦੀ ਆ ਜੀ ਚਿੱਟੇ ਦਾ ਧੰਦਾ, ਇਹ ਅਤੇ ਫੜਨ ਦੀ ਬਹੁਤ ਕੋਸ਼ਿਸ਼ ਕਰੀ ਆ ਜੀ, ਪਰ ਇਹਦੇ ਤੋਂ ਕਰਾਉਂਦੀ ਆ ਅੱਗੇ, ਇਹਦੋਂ ਕਰਾਉਂਦੀ ਆ, ਇਹ ਫੜਿਆ ਗਿਆ ਜੀ, ਅਤੇ ਉਹਦੇ ਉਹਨੂੰ ਵੀ ਫੜਾਂਗੇ, ਜਲਦੀ ਕਰਾਂਗੇ ਗ੍ਰਿਫਤਾਰ, ਪੂਰੀ ਪੁੱਛਗਿੱਛ ਕਰਾਂਗੇ। ਜਿਹੜਾ ਇਹਨੇ ਕਾਲੇ ਦਾ ਨਾਂ ਲਿਆ ਗਾ ਸੀਟਾਂ ਵਾਲੇ ਦਾ ਵੀ ਅਸੀਂ ਇੱਥੇ ਇਹਨੂੰ ਦੇਣ ਆਏ ਸੀ, ਉਹਦੇ ਬਾਰੇ ਮੈਂ ਵੈਰੀਫਾਈ ਕਰਨਾ ਜੀ, ਇਹਨੇ ਤਾਂ ਨਾਂ ਲੈ ਤਾ, ਚਲੋ ਅੱਗੇ ਅਸੀਂ ਜ਼ਰੂਰ ਵੈਰੀਫਾਈ ਕਰਾਂਗੇ ਵੀ ਉਹਨੂੰ ਵਾਕਈ ਦੇਣ ਆਇਆ ਸੀ ਜਾਂ ਕਿਵੇਂ, ਉਹਦਾ ਨਾਂ ਲੈ ਤਾ, ਉਹਦੇ ਬਾਰੇ ਪੂਰੀ ਵੈਰੀਫਾਈ ਕਰਕੇ ਉਹਦੇ ਖਿਲਾਫ਼ ਅਗਲੀ ਕਾਰਵਾਈ ਜੋ ਵੀ ਬਣੂ ਉਹ ਸਭਾ ਮਿਸਲ 'ਤੇ ਆਉਂਦੀ ਉਹ ਲਿਆਵਾਂਗੇ।
ਤੇ ਇਹਨੂੰ ਗ੍ਰਿਫਤਾਰ ਕਰ ਹੀ ਲੈਣਾ ਸੀ। ਹਾਂ ਇਹਦੇ ਮਿਲੇ ਤੋਂ ਪਤਾ ਲੱਗੂ, ਜਦੋਂ ਇਹਨੂੰ ਗ੍ਰਿਫਤਾਰ ਕਰਦੇ ਹਾਂ ਦੌਰਾਨੇ ਤਫਤੀਸ਼ ਹੀ ਪਤਾ ਲੱਗੂ ਇਹਦੀ ਪੁੱਛਗਿੱਛ ਤੋਂ ਵੀ ਕੀ ਇਹਦੇ ਉਹ ਨੇ। ਜਿਹੜਾ ਲਾਡੀ ਗ੍ਰਿਫਤਾਰ ਕਰਿਆ ਇਸ ਤੋਂ ਪਤਾ ਲੱਗਿਆ ਕਿ ਇਹ ਕਿੱਥੋਂ ਲਿਆਉਂਦੇ ਸੀਗੇ? ਇਹ ਕਹਿੰਦਾ ਵੀ ਉਹਨੂੰ ਪਤਾ ਸਰਬਜੀਤ ਬੇਬੀ ਨੂੰ ਹੀ ਪਤਾ, ਉਹ ਲੈ ਕੇ ਆਉਂਦੀ ਸੀ, ਮੈਂ ਅੱਗੇ ਸਪਲਾਈ ਕਰ ਕਿੰਨੇ ਦਾ ਲਿਆਉਂਦੇ ਸੀ ਅੱਗੇ ਕਿੰਨੇ ਦਾ? ਇਹ ਲੈ ਕੇ ਆਉਂਦੇ ਸੀਗੇ ਅੱਗੋਂ 2000 ਦਾ ਲਿਆਉਂਦੇ ਸੀ, ਇੱਥੇ 2500 ਦਾ ਅੱਗੇ ਦੇਈ ਜਾਂਦੇ ਸੀ ਵਿੱਚ ਗ੍ਰਾਮਾਂ ਦੇ ਹਿਸਾਬ ਨਾਲ। ਹੁਣ ਫਰਦਰ ਕੀ ਇਹਨਾਂ ਦਾ ਹੈਗਾ ਜੀ? ਹੁਣ ਜੀ ਅੱਜ ਇਹਦਾ ਪੁਲਿਸ ਰਿਮਾਂਡ ਲੈਂਦੇ ਹਾਂ, ਇਹਦਾ ਪੁਲਿਸ ਰਿਮਾਂਡ ਲੈ ਕੇ ਇਹਦੇ ਦੂਜੇ ਦੋਸ਼ੀਆਂ ਬਾਰੇ ਪੁੱਛਦੇ ਹਾਂ, ਹੋਰ ਵੀ ਹੋ ਸਕਦਾ ਇਹਦੇ ਤੋਂ ਬਰਾਮਦਗੀ ਹੋ ਜੇ, ਬਰਾਮਦਗੀ ਕਰਾਵਾਂਗੇ ਜੀ ਪੂਰੀ ਸਖਤੀ ਨਾਲ। ਦੇਖਾਂਗੇ ਪਰਚਾ ਦਿੱਤਾ ਜੀ 21-3-68-85 ਦਾ ਜੀ।